ओशो दा लैक्चर। ज्ञान दे लई प्यास है, किन्नी प्यास है, सब विच मैं उसनू देखदा हाँ। कुछ अंदर प्रज्वलित है जो शांत होना चाहुंदा है, ते मनुख किन्नियां दिशावां विच खोजदा है। शायद अनंत जन्मां तो उहदी इह खोज चलदी है। किसी सोन हिरन नू खोजदा उहदा चित भटकदा ही रहिंदा है, पर हर कदम ते निराशा तो इलावा होर कुछ हाथ नहीं आउंदा। कोई रस्ता पहुंचदा होया प्रतीत नहीं हुंदा, गति हुंदी है पर गंतव्य आउंदा होया नहीं दिसदा। की रस्ते किते भी नहीं लैके जांदे? इस प्रश्न का उत्तर नहीं देना है, जीवन खुद उत्तर है। कि अनंत रस्तियां ते दिशावां विच चल के उत्तर नहीं मिल गया? कि सच्ची उत्तर नहीं मिल गया? बौद्धिक उत्तर खोजन नाल उसते ही धुएं च असली उत्तर गुआच जांदा है। बुद्धि चुप होवे तां अहसास बोलदा है, विचार मौन होण तां विवेक जागृत हुंदा है। असल विच जीवन दे आधार भूत प्रश्नां दे उत्तर नहीं हुंदे हन। समस्यावां हल नहीं हुंदियां, गिर जांदियां हन। सिर्फ पुछण ते शून्य हो जाण दी गल है। बुद्धि सिर्फ पुछ सकदी है, समाधान उस नाल नहीं शून्य नाल आउंदा है। समाधान शून्य नाल आउंदा है। इस सच नूं जाणदे ही एक नवीं दिशा तो जीवन का उद्घाटन हो जाता है। चित्त दी स्थिति का नाम समाधि है। पुछो तो चुप हो जाओ, बिल्कुल चुप, तो समाधान नूं आउण दिओ, उहनूं वधण दिओ, तो चित्त दी शांत स्थिति का दर्शन हुंदा है उहदा जो है, जो मैं हाँ। खुद नूं जाने बिना ज्ञान की प्यास नहीं मिटदी। सारे मार्ग छड के खुद तक पहुँचना हुंदा है। चित जदों किसी मार्ग ते नहीं है उदों खुद विच है, तो खुद नूं जानना ज्ञान है। बाकी सब जानकारी है क्योंकि छुपी हुई है। विज्ञान ज्ञान नहीं है, उस सच नूं नहीं सिर्फ उपयोगता नूं जानना है। सच सिर्फ अपरोख ही जाणिया जा सकता है, ते अजिही सत्ता सिर्फ खुद दी ही है जो कि अपरोख जाणी जा सकती है। चित जिस पल खोज दी व्यर्थता जान के चुप ते स्थिर रह जांदा है, उसे पल अनंत दे दरवाजे खुल जांदे हन। दिशा शून्य चेतना प्रभु विच विराजमान हो जांदी है, ते ज्ञान दी प्यास दा अंत सिर्फ प्रभु विच ही है। धन्यवाद। ओशो दा प्रवचन। अधी रात बीत गई है, एक सभा तो वापस आया। उथे कई कह रहे सन, प्रभु नू पुकारो, उदा नां याद करो। लगातार बुलाण नाल उह जरूर सुनदा है। मैनू याद आया कबीर ने कहा है कि ईश्वर बोला हो गया। शायद कबीर दे शब्द उहनां तक नहीं पहुंचे हन। फिर उहनां नू कहिंदे सुनिया, दस आदमी सौ रहे हैं, किसी ने पुकारिया देवदत्त, तां देवदत्त उठ खड़ोंदा है। अजिहा ही प्रभु दे संबंध विच भी है, उहदा नाम पुकारो, उह जरूर सुणदा है। उहनां दीआं गल्लां सुण मैनूं हासा आउण लग पिया। पहलां तां इह कि प्रभु नहीं असीं सौ रहे हाँ, उह तां नित जागृत है, उहने नहीं सिर्फ असीं जागणा है। फिर सुते हुए जागृत नूं जगाउणा तां बड़े मज़े की गल है। उन्हों पुकारना नहीं, उदी ही पुकार असी सुननी है। ईमान छोएगा, परिपूर्ण शांत चित छोएगा। जदों चित च कोई आवाज़ नहीं है उदों उदा नाद प्राप्त हुंदा है। पूर्ण मौन ही इको एक प्रार्थना है। प्रार्थना कुछ करना नहीं है, सिर्फ जदों चित कुछ भी नहीं कर रहा उदों प्रार्थना विच है। प्रार्थना किरिया नहीं स्थिति है। दूसरा, प्रभु का कोई ना नहीं है, ना उहदा कोई रूप है, इसलिए उन्हें बुलाउण ते याद करन दा कोई यतन भी नहीं है। सारे ना सारे रूप कल्पित हैं, वो सब मिथ्या हैं। उन्हां तो नहीं, उन्हां नूं छड के सच तक पहुँचना हुंदा है। जो सब छड्डण दा साहस करदा है उही उन्हें पाउण दी शर्त पूरी करदा है। धन्यवाद। ओशो दा लैक्चर। मैं सुनिया एक फकीर भीख मंगण निकलिया सी, वह बुढ़ा हो गया सी,
ਤੇ ਅੱਖਾਂ ਤੋਂ ਉਹਨੂੰ ਘੱਟ ਦਿਸਦਾ ਸੀ। ਉਹਨੇ ਇੱਕ ਮਸਜਿਦ ਦੇ ਸਾਹਮਣੇ ਆਵਾਜ਼ ਲਗਾਈ ਸੀ। ਕਿਸੇ ਨੇ ਉਹਨੂੰ ਕਿਹਾ, ਅੱਗੇ ਵੱਧ, ਇਹ ਅਜਿਹੇ ਆਦਮੀ ਦਾ ਮਕਾਨ ਨਹੀਂ ਹੈ ਜੋ ਤੈਨੂੰ ਕੁਛ ਦੇ ਸਕੇ। ਫਕੀਰ ਨੇ ਕਿਹਾ, ਆਖਿਰ ਇਸ ਮਕਾਨ ਦਾ ਮਾਲਿਕ ਕੌਣ ਹੈ ਜੋ ਕਿਸੇ ਨੂੰ ਕੁਝ ਨਹੀਂ ਦਿੰਦਾ? ਉਹ ਆਦਮੀ ਬੋਲਿਆ, ਪਾਗਲ, ਤੈਨੂੰ ਇਹ ਵੀ ਪਤਾ ਨਹੀਂ, ਇਹ ਮਸਜਿਦ ਹੈ। ਇਸ ਘਰ ਦਾ ਮਾਲਿਕ ਖੁਦ ਪਰਮ ਪਿਤਾ ਪਰਮਾਤਮਾ ਹੈ। ਫਕੀਰ ਨੇ ਸਿਰ ਉਠਾ ਕੇ ਇੱਕ ਨਜ਼ਰ ਦੇਖਿਆ ਤੇ ਉਹਦਾ ਦਿਲ ਇੱਕ ਮੱਚਦੀ ਹੋਈ ਪਿਆਸ ਨਾਲ ਭਰ ਗਿਆ। ਕੋਈ ਉਹਦੇ ਅੰਦਰ ਬੋਲਿਆ, ਅਫਸੋਸ, ਅਸੰਭਵ ਹੈ ਇਸ ਦਰਵਾਜ਼ੇ ਤੋਂ ਅੱਗੇ ਵਧਣਾ। ਆਖਰੀ ਦਰਵਾਜ਼ਾ ਆ ਗਿਆ, ਇਹਦੇ ਅੱਗੇ ਹੋਰ ਦੁਆਰ ਕਿੱਥੇ ਹੈ? ਉਹਦੇ ਅੰਦਰ ਇੱਕ ਸੰਕਲਪ ਗਹਿਰਾ ਹੋ ਗਿਆ। ਅਡਿੱਗ ਚੱਟਾਨ ਦੀ ਤਰ੍ਹਾਂ ਉਹਦੇ ਦਿਲ ਨੇ ਕਿਹਾ, ਇੱਥੋਂ ਖਾਲੀ ਹੱਥ ਨਹੀਂ ਮੁੜਾਂਗਾ। ਜੋ ਇੱਥੋਂ ਖਾਲੀ ਹੱਥ ਮੁੜ ਗਏ, ਉਹਨਾਂ ਦੇ ਭਰੇ ਹੱਥਾਂ ਦਾ ਕੀ ਮੁੱਲ ਹੈ? ਉਹਨਾਂ ਪੌੜੀਆਂ ਦੇ ਕੋਲ ਰੁਕ ਗਿਆ। ਉਹਨੇ ਆਪਣੇ ਖਾਲੀ ਹੱਥਾਂ ਨੂੰ ਆਕਾਸ਼ ਵੱਲ ਫੈਲਾ ਦਿੱਤਾ। ਉਹ ਪਿਆਸਾ ਸੀ ਅਤੇ ਪਿਆਸ ਹੀ ਪ੍ਰਾਰਥਨਾ ਹੈ। ਦਿਨ ਆਏ ਅਤੇ ਗਏ, ਮਹੀਨੇ ਆਏ ਅਤੇ ਗਏ, ਗਰਮੀ ਬੀਤੀ, ਵਰਖਾ ਬੀਤੀ, ਸਰਦੀਆਂ ਵੀ ਬੀਤ ਗਈਆਂ। ਇੱਕ ਸਾਲ ਪੂਰਾ ਹੋ ਰਿਹਾ ਸੀ, ਉਸ ਬੁੱਢੇ ਦੇ ਜੀਵਨ ਦੀ ਮਿਆਦ ਵੀ ਪੂਰੀ ਹੋ ਗਈ ਸੀ, ਪਰ ਆਖਰੀ ਪਲਾਂ ਵਿੱਚ ਲੋਕਾਂ ਨੇ ਉਹਨੂੰ ਨੱਚਦੇ ਦੇਖਿਆ ਸੀ। ਉਹਦੀਆਂ ਅੱਖਾਂ ਇੱਕ ਅਲੌਕਿਕ ਤੇਜ਼ ਨਾਲ ਭਰ ਗਈਆਂ ਸਨ। ਉਹਦੇ ਬਿਰਧ ਸਰੀਰ 'ਚੋਂ ਪ੍ਰਕਾਸ਼ ਝਰ ਰਿਹਾ ਸੀ। ਉਹਨੇ ਮਰਨ ਤੋਂ ਪਹਿਲਾਂ ਇੱਕ ਵਿਅਕਤੀ ਨੂੰ ਕਿਹਾ ਸੀ, ਜੋ ਮੰਗਦਾ ਹੈ ਉਹਨੂੰ ਮਿਲ ਜਾਂਦਾ ਹੈ, ਸਿਰਫ ਖੁਦ ਨੂੰ ਸਮਰਪਿਤ ਕਰਨ ਦਾ ਸਾਹਸ ਚਾਹੀਦਾ ਹੈ। ਖੁਦ ਨੂੰ ਸਮਰਪਿਤ ਕਰਨ ਦਾ ਸਾਹਸ, ਖੁਦ ਨੂੰ ਮਿਟਾ ਦੇਣ ਦਾ ਸਾਹਸ, ਸ਼ੂਨਿਆ ਹੋਣ ਦਾ ਸਾਹਸ। ਜੋ ਮਿਟਣ ਨੂੰ ਰਾਜ਼ੀ ਹੈ ਉਹ ਪੂਰਾ ਹੋ ਜਾਂਦਾ ਹੈ, ਜੋ ਮਰਨ ਨੂੰ ਰਾਜ਼ੀ ਹੈ ਉਹ ਜੀਵਨ ਨੂੰ ਪਾ ਲੈਂਦਾ ਹੈ। ਧੰਨਵਾਦ। ਓਸ਼ੋ ਦਾ ਲੈਕਚਰ। ਇੱਕ ਸੁਬਹਾ ਗੌਤਮ ਬੁੱਧ ਬੋਲਣ ਹੀ ਵਾਲੇ ਸਨ, ਇਸ ਤੋਂ ਪਹਿਲਾਂ ਕਿ ਉਹ ਆਪਣੀ ਚੁੱਪ ਤੋੜਦੇ, ਮੱਠ ਦੇ ਦਰਵਾਜ਼ੇ 'ਤੇ ਇੱਕ ਪੰਛੀ ਗੀਤ ਗਾਉਣ ਲੱਗਿਆ। ਉਸ ਸ਼ਾਂਤ, ਉਸ ਖਾਮੋਸ਼ ਪ੍ਰਭਾਤ ਵਿੱਚ ਫਿਰ ਉਹ ਚੁੱਪ ਹੀ ਰਹੇ। ਸੂਰਜ ਆਪਣੀਆਂ ਕਿਰਨਾਂ ਦਾ ਜਾਲ ਬੁਣਦਾ ਰਿਹਾ ਅਤੇ ਉਹ ਪੰਛੀ ਗੀਤ ਗਾਉਂਦਾ ਰਿਹਾ। ਬੁੱਧ ਚੁੱਪ ਸਨ ਅਤੇ ਸਾਰੇ ਚੁੱਪ ਸਨ, ਅਤੇ ਉਸ ਮੌਨ ਵਿੱਚ, ਉਸ ਸ਼ੂਨਿਆ ਵਿੱਚ ਉਹ ਗੀਤ ਹੀ ਦਿਵਿਆ ਹੋ ਗਿਆ ਸੀ। ਗੀਤ ਪੂਰਾ ਹੋਇਆ ਤਾਂ ਸ਼ੂਨਿਆ ਹੋਰ ਗਹਿਰਾ ਹੋ ਗਿਆ ਸੀ। ਬੁੱਧ ਫਿਰ ਉੱਠ ਗਏ। ਉਸ ਦਿਨ ਉਹ ਕੁਝ ਵੀ ਨਹੀਂ ਬੋਲੇ। ਉਸ ਦਿਨ ਬਸ ਇਹ ਮੌਨ ਪ੍ਰਵਚਨ ਹੀ ਹੋਇਆ ਸੀ, ਅਤੇ ਇਸ ਮੌਨ ਨਾਲ ਉਹਨਾਂ ਨੇ ਜੋ ਕਿਹਾ ਉਹ ਕਿਸੇ ਸ਼ਬਦ ਨਾਲ ਕਦੇ ਨਹੀਂ ਕਿਹਾ ਗਿਆ। ਇਸ ਜਗਤ ਵਿੱਚ ਅਤੇ ਇਸ ਜੀਵਨ 'ਚ ਜੋ ਵੀ ਹੈ, ਸਭ ਦਿਵਿਆ ਹੈ, ਸਭ ਭਾਗਵਤ ਹੈ, ਸਭ ਵਿੱਚ ਵਿਰਾਟ ਦੀ ਛਾਪ ਅਤੇ ਛਾਇਆ ਹੈ। ਉਹੀ ਸਭ 'ਚ ਛਿਪਿਆ ਹੋਇਆ ਹੈ, ਉਹੀ ਸਭ 'ਚ ਪ੍ਰਗਟ ਹੈ, ਉਸਦਾ ਹੀ ਰੂਪ ਹੈ, ਉਸਦੀ ਹੀ ਗੂੰਜ ਹੈ। ਪਰ ਅਸੀਂ ਚੁੱਪ ਨਹੀਂ ਹਾਂ, ਇਸ ਲਈ ਉਹਨੂੰ ਨਹੀਂ ਸੁਣ ਪਾਉਂਦੇ ਹਾਂ, ਅਤੇ ਸਾਡੀਆਂ ਅੱਖਾਂ ਖੁੱਲ੍ਹੀਆਂ ਨਹੀਂ ਹਨ, ਇਸ ਲਈ ਉਹਦਾ ਦਰਸ਼ਨ ਨਹੀਂ ਹੋ ਪਾਉਂਦਾ। ਅਸੀਂ ਬਹੁਤ ਜ਼ਿਆਦਾ ਹਾਂ, ਇਸ ਲਈ ਉਹ ਨਹੀਂ ਹੁੰਦਾ। ਇਸ ਲਈ ਖਾਲੀ ਹੋਵੋ ਤਾਂ ਹੁਣੇ ਅਤੇ ਇੱਥੇ ਹੈ, ਸੱਚ ਹੈ, ਪਰ ਸਰੀਰ ਮੂਰਛਾ ਵਿੱਚ ਹੈ। ਜਿਵੇਂ ਪ੍ਰਕਾਸ਼ ਹੋਵੇ ਅਤੇ ਅੱਖਾਂ ਬੰਦ ਹੋਣ, ਅਤੇ ਫਿਰ ਸਰੀਰ ਨੂੰ ਤਾਂ ਨਹੀਂ ਜਗਾਉਂਦੇ ਹਾਂ, ਸੱਚ ਦੀ ਖੋਜ ਕਰਦੇ ਹਾਂ। ਅੱਖ ਤਾਂ ਨਹੀਂ ਖੋਲ੍ਹਦੇ, ਪ੍ਰਕਾਸ਼ ਦੀ ਖੋਜ ਕਰਦੇ ਹਾਂ। ਇਸ ਭੁੱਲ ਵਿੱਚ ਕਦੇ ਨਹੀਂ ਪੈਣਾ, ਸਾਰੀ ਖੋਜ ਛੱਡੋ ਅਤੇ ਚੁੱਪ ਹੋ ਜਾਓ। ਚਿੱਤ ਨੂੰ ਚੁੱਪ ਕਰਾਓ ਅਤੇ ਸੁਣੋ, ਅੱਖਾਂ ਖੋਲ੍ਹੋ, ਦੇਖੋ। ਜਿਵੇਂ ਪਾਣੀ ਦੀ ਮੱਛੀ ਮੇਰੇ ਕੋਲੋਂ ਪੁੱਛੇ ਕਿ ਉਹਨੇ ਸਾਗਰ ਲੱਭਣਾ, ਤਾਂ ਮੈਂ ਉਹਨੂੰ ਕੀ ਕਹਾਂਗਾ? ਮੈਂ ਉਹਨੂੰ ਕਹਾਂਗਾ, ਲੱਭਣਾ ਛੱਡ ਅਤੇ ਦੇਖ ਕਿ ਤੂੰ ਸਾਗਰ ਵਿੱਚ ਹੀ ਹੈ। ਹਰ ਇੱਕ ਸਾਗਰ ਵਿੱਚ ਹੈ, ਸਾਗਰ ਨੂੰ ਪਾਉਣਾ ਨਹੀਂ, ਪੀਣਾ ਸ਼ੁਰੂ ਕਰਨਾ ਹੈ। ਧੰਨਵਾਦ। ਓਸ਼ੋ ਦਾ ਪ੍ਰਵਚਨ। ਇੱਕ ਮੰਦਰ ਗੁਆਂਢ ਵਿੱਚ ਹੈ, ਰਾਤ ਨੂੰ ਉੱਥੇ ਰੋਜ਼ ਹੀ ਭਜਨ ਕੀਰਤਨ ਹੋਣ ਲੱਗਦਾ ਹੈ। ਧੂਫ ਦੀ ਤੇਜ਼ ਗੰਧ ਉਹਦੇ ਬੰਦ ਪਰ ਕੋਠੇ 'ਚ ਭਰ ਜਾਂਦੀ ਹੈ। ਫਿਰ ਆਰਤੀ ਵੰਦਨ ਹੁੰਦਾ, ਵਾਜੇ ਵੱਜਦੇ ਹਨ,
ਘੰਟਿਆਂ ਦਾ ਸ਼ੋਰ ਹੁੰਦਾ ਤੇ ਢੋਲ ਵੀ ਵੱਜਦੇ ਹਨ। ਫਿਰ ਪੁਜਾਰੀ ਨਾਚ ਕਰਦਾ ਤੇ ਹੌਲੀ ਹੌਲੀ ਭਗਤ ਗਣ ਵੀ ਨੱਚਣ ਲੱਗਦੇ ਹਨ। ਇਹ ਦੇਖਣ ਇੱਕ ਦਿਨ ਮੰਦਰ ਦੇ ਅੰਦਰ ਗਿਆ ਸੀ। ਜੋ ਦੇਖਿਆ ਉਹ ਪੂਜਾ ਨਹੀਂ ਬੇਹੋਸ਼ੀ ਸੀ। ਉਹ ਪ੍ਰਾਰਥਨਾ ਦੇ ਨਾਂ 'ਤੇ ਆਤਮਾ ਨੂੰ ਭੁੱਲਣਾ ਸੀ। ਖੁਦ ਨੂੰ ਭੁੱਲਣਾ ਦੁੱਖ ਭੁਲਾ ਦਿੰਦਾ। ਜੋ ਨਸ਼ਾ ਕਰਦਾ ਉਹੀ ਕੰਮ ਧਰਮ ਦੇ ਅਜਿਹੇ ਰੂਪ ਵੀ ਕਰ ਦਿੰਦੇ ਹਨ। ਜੀਵਨ ਸੰਤਾਪ ਨੂੰ ਕੌਣ ਨਹੀਂ ਭੁੱਲਣਾ ਚਾਹੁੰਦਾ। ਮਾਦਕ ਦਰਵ ਇਸੇ ਲਈ ਖੋਜੇ ਜਾਂਦੇ ਹਨ, ਮਾਦਕ ਕਿਰਿਆ ਕਾਂਡ ਵੀ ਇਸੇ ਲਈ ਖੋਜੇ ਜਾਂਦੇ ਹਨ। ਮਨੁੱਖ ਨੇ ਬਹੁਤ ਤਰ੍ਹਾਂ ਦੀਆਂ ਸ਼ਰਾਬਾਂ ਬਣਾਈਆਂ ਹਨ ਅਤੇ ਸਭ ਤੋਂ ਖਤਰਨਾਕ ਸ਼ਰਾਬਾਂ ਉਹ ਹਨ ਜੋ ਕਿ ਬੋਤਲਾਂ 'ਚ ਬੰਦ ਨਹੀਂ ਹੁੰਦੀਆਂ ਹਨ। ਦੁੱਖ ਭੁੱਲਣ ਨਾਲ ਦੁੱਖ ਮਿਟਦਾ ਨਹੀਂ ਹੈ, ਉਹਦੇ ਬੀਜ ਇਸ ਤਰ੍ਹਾਂ ਨਸ਼ਟ ਨਹੀਂ ਹੁੰਦੇ, ਇਸ ਦੇ ਉਲਟ ਉਹਦੀਆਂ ਜੜ੍ਹਾਂ ਮਜ਼ਬੂਤ ਹੁੰਦੀਆਂ ਹਨ। ਦੁੱਖ ਨੂੰ ਭੁੱਲਣਾ ਨਹੀਂ ਮਿਟਾਉਣਾ ਹੁੰਦਾ, ਉਹਨੂੰ ਭੁੱਲਣਾ ਧਰਮ ਨਹੀਂ ਕੁਫਰ ਹੈ। ਦੁੱਖ ਭੁੱਲਣ ਦਾ ਢੰਗ ਜਿਵੇਂ ਸਵੈ ਨੂੰ ਭੁੱਲਣਾ ਹੈ, ਵੈਸੇ ਦੁੱਖ ਦੇ ਵਿਨਾਸ਼ ਦਾ ਢੰਗ ਸਵੈ ਯਾਦ ਵਿੱਚ ਹੈ। ਧਰਮ ਉਹ ਹੈ ਜੋ ਸਵੈ ਨੂੰ ਪਰਿਪੂਰਨ ਜਾਗ੍ਰਿਤ ਕਰਦਾ ਹੈ। ਧਰਮ ਦੇ ਬਾਕੀ ਸਾਰੇ ਰੂਪ ਮਿੱਥੇ ਹਨ। ਸਵੈ ਸਮ੍ਰਿਤੀ ਪਥ ਹੈ, ਸਵੈ ਵਿਸਮ੍ਰਿਤੀ ਵਿਪਥ ਹੈ। ਇਹ ਵੀ ਯਾਦ ਰੱਖੋ ਕਿ ਸਵੈ ਸਮ੍ਰਿਤੀ ਨਾਲ ਸਵੈ ਮਿਟਦਾ ਨਹੀਂ ਹੈ, ਉਹਦੀ ਛਿਪੀ ਧਾਰਾ ਪ੍ਰਵਾਹਿਤ ਹੀ ਰਹਿੰਦੀ ਹੈ। ਸਵੈ ਸਿਮਰਤੀ ਨਾਲ ਹੀ ਸਵੈ ਵਿਸਰਜਿਤ ਹੁੰਦਾ। ਜੋ ਸਵੈ ਨੂੰ ਪੂਰਨ ਜਾਣਦਾ ਹੈ ਉਹੀ ਸਵੈ ਦੇ ਵਿਸਰਜਨ ਨੂੰ ਪ੍ਰਾਪਤ ਹੋ ਸਰਬ ਨੂੰ ਪਾ ਲੈਂਦਾ ਹੈ। ਸਰੀਰ ਨੂੰ ਭੁੱਲਣ ਨਾਲ ਨਹੀਂ, ਸਵੈ ਦਾ ਵਿਸਰਜਨ ਹੀ ਸਰਬ ਦਾ ਰਾਹ ਹੈ। ਪ੍ਰਭੂ ਦੀ ਯਾਦ ਨਾਲ ਸਵੈ ਨੂੰ ਭੁਲਾਉਣਾ ਭੁੱਲ ਹੈ, ਸਵੈ ਦੇ ਬੋਧ ਨਾਲ ਸਵੈ ਨੂੰ ਮਿਟਾਉਣਾ ਮਾਰਗ ਹੈ। ਅਤੇ ਜਦੋਂ ਸਵੈ ਨਹੀਂ ਰਹਿ ਜਾਂਦਾ ਉਦੋਂ ਜੋ ਬਾਕੀ ਰਹਿ ਜਾਂਦਾ ਉਹੀ ਪ੍ਰਭੂ ਹੈ। ਪ੍ਰਭੂ ਸਵੈ ਦੇ ਵਿਸਮਰਨ ਨਾਲ ਨਹੀਂ, ਸਵੈ ਦੇ ਵਿਸਰਜਨ ਨਾਲ ਪ੍ਰਾਪਤ ਹੁੰਦਾ ਹੈ। ਧੰਨਵਾਦ।